अस्सलाम वालेकुम वेलकम कर दें यूनानी देसी चैनल ते। ਇਹ ਨੁਸਖਾ ਉਹਨਾਂ ਮਰਦਾਂ ਹਜ਼ਰਾਤ ਵਾਸਤੇ ਆ ਜਿਹੜੇ ਕਹਿੰਦੇ ਕਿ ਇੱਕ ਦਫਾ ਹਮਬਸਤਰੀ ਕੀਤੀ ਤਾਂ ਬਸ ਦੁਬਾਰਾ ਉੱਠਣ ਦਾ ਨਾਮ ਹੀ ਨਹੀਂ ਲੈਂਦਾ, ਬਿਲਕੁਲ ਐ ਕੁੰਡੀ ਬਣ ਜਾਂਦਾ। ਇਹ ਹੈ ਸਤਾਵਰ, ਇਹਨੂੰ ਕਹਿੰਦੇ ਸਤਾਵਰ, ਬਹੁਤ ਹੀ ਕੀਮਤੀ ਜੜੀ ਬੂਟੀ ਹੈ। ਇਹ ਮਾਜ਼ੂ ਸਬਜ਼, ਇਹ ਮਾਜ਼ੂ ਸਬਜ਼ ਆ। ਇਹ ਆਕਰ ਕਰਾ, ਈਰਾਨੀ ਆਕਰ ਕਰਾ, ਇਹਨੂੰ ਕਹਿੰਦੇ ਨੇ ਤਾਲ ਮਖਾਣਾ। ਇਹ ਤਾਲ ਮਖਾਣਾ ਆ ਅਸਗਨ ਨਗੋਰੀ ਜਿਹੜੀ ਕਿ ਆਪਣੇ ਖੇਤਾਂ ਦੇ ਵਿੱਚ ਪਾਈ ਜਾਂਦੀ, ਲੇਕਿਨ ਲੋਕਾਂ ਨੂੰ ਨਹੀਂ ਪਤਾ ਵੀ ਕੀ ਚੀਜ਼ ਆ, ਕਿਹੜੀ ਜੜੀ ਬੂਟੀ ਇੰਨੀ ਕੀਮਤੀ, ਕਿਸੇ ਨੇ ਇਹਦੇ ਬਾਰੇ 'ਚ ਨਹੀਂ ਪਤਾ। ਕਰਨਾ ਕੀ ਹੈ, ਥੋੜ੍ਹੀ ਥੋੜ੍ਹੀ ਮਕਦਾਰ ਸਾਰੀ ਚੀਜ਼ਾਂ ਲੈ ਲੈਣੀਆਂ ਅਤੇ ਇਹਨਾਂ ਨੂੰ ਲੈਣਾ ਕੁੱਟ ਆਵਨ ਦੱਸੇ ਦੇ ਵਿੱਚ। ਲਓ ਜੀ, ਦਵਾਈ ਸਾਡੀ ਹੋ ਗਈ ਕੁੱਟ। ਇਹ ਸਫੂਫ ਦੀ ਮਾਨ ਤਿਆਰ ਹੋ ਗਈ ਹੈ। ਸਫੂਫ ਤਿਆਰ ਕਰਨ ਤੋਂ ਬਾਅਦ ਆ ਪਾਣੀ 'ਚ ਦੇਖੋ, ਆਹ ਚੀਜ਼ ਜਿਸ ਤਰ੍ਹਾਂ ਨਜ਼ਰ ਆ ਰਹੀ ਹੈ ਪਾਣੀ 'ਚ, ਆਹ ਦੇਖੋ ਲੇਸਦਾਰ, ਇਸ ਤਰ੍ਹਾਂ ਹੀ ਤੁਹਾਡੀ ਮਣੀ ਹੋ ਜਾਏਗੀ ਬਿਲਕੁਲ। ਜਿਹੜੇ ਬੰਦੇ ਕਹਿੰਦੇ ਆ ਨਾ ਬੱਚਾ ਪੈਦਾ ਕਰਨ ਦੀ ਸ਼ਕਤੀ ਨਹੀਂ ਹੈ, ਜਰਾਸੀਮ ਕਮਜ਼ੋਰ ਆ, ਆਹ ਦੇਖ ਲਓ ਤੁਹਾਡੇ ਸਾਹਮਣੇ ਰਿਜ਼ਲਟ ਆ। 1 ਮਿੰਟ ਤੋਂ ਬਾਅਦ ਇਸ ਤਰ੍ਹਾਂ ਹੋ ਜਾਂਦੀ ਤਿਆਰ ਹੈ। ਅੰਦਰ ਜਾ ਕੇ ਕੀ ਕਰਦੀ ਹੋਏਗੀ। ਇਹਨੂੰ ਲਾਜ਼ਮੀ ਯੂਜ਼ ਕਰੋ, ਬਹੁਤ ਅੱਛੀ ਚੀਜ਼ ਹੈ। ਇਹਨੂੰ ਚਾਹੇ ਤਾਂ ਸ਼ਹਿਦ ਪਾ ਕੇ ਇਹਦੀਆਂ ਗੋਲੀਆਂ ਵੀ ਵੱਟ ਸਕਦੇ ਹਾਂ, ਅਗਰ ਚਾਹੋ ਤਾਂ 1 ਚਮਚੀ, ਛੋਟੀ ਚਾਹ ਵਾਲੀ 1 ਚਮਚੀ, 2 ਟਾਈਮ ਦੁੱਧ ਨਾਲ ਇਸਤੇਮਾਲ ਕਰਨੀ ਹੈ ਤਾਂ ਵਿਛੜੇ ਮਿਲ ਜਾਣਗੇ। 3-4 ਟ੍ਰਿਪ ਤੋਂ ਮਸਟ ਆ ਨਾ 1 ਨਾਈਟ ਦੇ ਵਿੱਚ 3-4 ਟ੍ਰਿਪ, ਤਾਂ ਇਹ ਲੋਕ ਲਾਜ਼ਮੀ ਇਸਤੇਮਾਲ ਕਰਨ। ਜਿਹੜੇ ਇੰਜਣ ਬਿਲਕੁਲ ਡਾਊਨ ਹੋ ਚੁੱਕਿਆ ਹੈ, ਇਹ ਚੀਜ਼ ਇਸਤੇਮਾਲ ਕਰਨ। ਜ਼ਿਆਦਾ ਕੋਈ ਕੀਮਤੀ ਜੜੀ ਬੂਟੀਆਂ ਨਹੀਂ ਹੈ, ਥੋੜ੍ਹੇ ਪੈਸੇ ਲੱਗਣਗੇ, ਲੇਕਿਨ ਨੁਸਖਾ ਬਹੁਤ ਕੀਮਤੀ ਹੈ ਜਿਹੜਾ ਕਿ ਕੁਝ ਦੱਸਦਾ ਨਹੀਂ ਕਿਸੇ ਨੂੰ। ਇਹ ਇਸਤੇਮਾਲ ਕਰੋ तो फिर याद करो। वीडियो अच्छी लगे लाइक शेयर और फॉलो करो।